राम राम सभी को। वाहेगुरु जी का खालसा, वाहेगुरु जी की फतेह। सत श्री अकाल के सारे, क्योंकि मैंने बहुत सारिया कंप्लेन सुनिया ने बाद की तू कॉमरेड आ गई, तू कांग्रेस के अंदर साथ देनी है। बट मैं सब तो पहले ये कहूंगी कि मैं एक किसान भी दी है, उस रोते कोई नहीं। इस टाइम के उत्ते मैं किसानी के मुद्दे उत्ते, किसानी की लड़ाई के विच अपने बुजुर्गों के नाल, अपने भरावों के नाल, अपनी मावों के नाल इतने खड़ी हाँ और हमेशा खड़ी रहूंगी जदों तक साढ़े ये तीन काले कानून रद्द नहीं हो जाते। बहुत सारिया गल् आई मैं पहलों भी कही सकियाँ, बहुत सारिया मुसीबत भी आई, बहुत सारिया जे आई टी सेल्स भी चल रहे हैं अजकल साढ़े सोशल मीडिया के उत्ते, ज़्यादातर जे साड़ी आवाज़ को दबाने की कोशिश करते हैं। बहुत सारे आर एस एस से भी आई टी सेल्स चल रहे हैं। तो खास करके ये गल मेरे भरावों वास्ते या मेरिया भैनों वास्ते जो ज़्यादातर सोशल मीडिया यूज करते हैं, तुम देखा होना है कि किनिया कॉन्ट्रोवर्सीज बनाते हैं और किनिया सारिया गल् करते हैं, क्योंकि आर एस एस का हमेशा तो ही जात धर्म के उत्ते दंगे फसाद कराने का एक उन्होंने नीति है। भावें उन्होंने गुजरात के कराया होावे उन्होंने जाट अंदोलन कराया होावे हूँ उन्होंने सानू किसी भी वंडिया के वंडन की कोशिश की हो, चाहे उन्होंने सब तो पहलों हरियाणा ते पंजाब दे विच पानिया का मुद्दा लेके आने की गल की होवे, पर असी हरियाणा ते पंजाब ने पहले दिन तो कहता सीगा जे जमीन रहूगी तो पानी लावांगे ना, सानू इस टाइम के उत्ते ना वंडन की कोशिश ना करो। हुण इन्हां दा नवा एक काम चलिया सोशल मीडिया के उत्ते कि इन्हां नूं ये लगता है कि कॉमरेड जिहड़े है ना वह बड़े खराब आ, भी कॉमरेड वह बंदे ने जिहड़े साडे हक्कां वास्ते आवाज चुकदे ने, मैनू जबरदस्ती का कॉमरेड बनाने की कोशिश करते हैं। पर मैं एक्चुअली सही गल दसा कि मेरे पिता जी कॉमरेड सके, मैं अज तक ना लैनन पढ़िया ना स्टैलन पढ़िया, मैं भी तुहाडे विचों मैं उठ के आई थी। मैं सोचा भी मेरी एक सोशल रिस्पोंसिबिलिटी बनती है, मेरे फादर साहब ने सारी जिंदगी किसानी के हक के अपनी जिंदगी दे दी, मजदूर के हक के अपनी जिंदगी दे दी, बट उन्होंने मैं कभी देखा नहीं। पर जिदन मैं पहले दिन अंदोलन चाई थी, मैं ये जरूर कहा जिन्हें मेरे बापू बैठे ने इन्हों मैं अपना प्यो लभदी हाँ, क्योंकि मैं उन्होंने कभी देखा नहीं। बट उन्होंने मैं ये जरूर कहा तू हमेशा मेरे किसानों की आवाज बनी, मेरे मजदूरों की आवाज बनी, उन्होंने हकों वास्ते लड़ाई करी। बट अज के दौर देख रहे हैं उमें आप कहने भी आप डेमोक्रेसी के रेंगे, बट मैनू तो लग रहा है कि आप डेमोक्रेसी के नहीं रेंगे, आप डिक्टेटरशिप राज दे विच रह रहे हैं। क्योंकि पिछले तीन महीनों तो साढ़े किसान लगातार संघर्ष कर रहे हैं, दिल्ली के बैठे ने, पर मोदी गवर्नमेंट के उत्ते जू नहीं सरक रही, वो साढ़े किसानों परजीवी, मैनू परजीवी का एक्चुअली मैनू नहीं पता कि वर्ड यूज करते हैं साढ़े किसानों वास्ते, इन्होंने कहते हैं खून चूसन वाले आदमी। मैं ये पूछना चाहनी हाँ मोदी जी, थानू असी खून चूसन वाले लगते हैं कि जे जिन्होंने तुम सपोर्ट कर रहे हो इस टाइम से अंबानी अंडानी कि वह खून चूसन वाले ने, जिन्होंने साल तो साडा खून चूसिया है, जिन्होंने साडे किसानों गरीब तो गरीब बनाया है। जे स्वामीनाथन रिपोर्ट आई थी 2006 भावे कोई भी गवर्नमेंट आई हो, कांग्रेस आई हो, बीजेपी आई हो, मैं ये दसो कि सपोर्ट किया स्वामीनाथन रिपोर्ट में, उथे की उथे पई है जी साडे किसानों वास्ते सब तो वधिया रिपोर्ट सी। इहदे बारे भी सानू गल करनी चाहीदी है, मैनू लगता है कि साडे सारे यूथ नू भी गल करनी चाहीदी है, साडियां भैणां नू भी गल करनी चाहीदी है। आपां माई भागो दी वारसां आ, असी भाभी दुर्गा जिन्होंने भगत सिंह के नाम चिट्ठिया का भी पत्र का काम किया, उन्होंने वारसा हाँ, असं भी इतने अपने बापूआ के मोढ़ा ना मोढ़ा जोड़ के गलबात कर सकते हैं। आप भी अपने सोशल मीडिया के उत्ते जिस तरीके दे नाल ये अजकल आई टी सेंस क्रिएट करते हैं, असं भी उन्होंने मुंह तोड़ जवाब दे सकते हाँ। एक होर गल मैं कहना चाहनी हाँ, मैं पिछले दिन सुनिया अभय चौटाला जी ने अस्तीफा देता, बहुत वड्डी गल है, ऑल ओवर इंडिया के विच एक अस्तीफा होना एक एमएलए का, उवें तो साढ़े सारे एमएलए या एमपी कहते हैं कि असं किसानों नूं सपोर्ट कर रहे हैं, बट जो अस्तीफा दे के सामने आएंगे तो तद बंदा कहना भी तुम किसानों नूं सपोर्ट करते हो, तद ही साड़ी सरकार जो दबदबा बनेगा, जे अस्तीफा दे के आएंगे तद ही दबदबा बनेगा। और सानू ये कहने की लोड़ है जे साडे इलाके दे विच अगे आने वाले टाइम दे विच कोई भी एमएलए आउंदा तुहाडे इत्थे राजस्थान तो 25 मैनू लगदा है 25 एमपी ने बीजेपी तो वो तुहाडियां वोटां दे नाल ही जिते होए ने, अज तुहाडे हक दे विच कौन खड़ा हो रहा है, अज साडे किसानां दे हक दे विच कौन खड़ा हो रहा है। तो सानू उहनां नूं मूंह तोड़ जवाब देने की लोड़ है,
ਸਾਨੂੰ ਆਪਣੇ ਹੱਕਾਂ ਵਾਸਤੇ ਆਪਣੀ ਆਵਾਜ਼ ਚੁੱਕਣ ਦੀ ਲੋੜ ਹੈ ਹਮੇਸ਼ਾ। ਔਰ ਮੈਂ ਬਹੁਤ ਜ਼ਰੂਰੀ ਗੱਲ ਕਹਿਣਾ ਚਾਹੁੰਦੀ ਹਾਂ, ਮੈਂ ਚਾਹੁੰਦੀ ਹਾਂ ਵੀ ਸਾਡੇ ਜਿੰਨੇ ਵੀ ਇਹਦੇ ਵਿੱਚ ਭਰਾ ਭੈਣਾਂ ਹਨਾ, ਜਿਵੇਂ ਸੋਸ਼ਲ ਮੀਡੀਆ ਅੱਜ ਕੱਲ੍ਹ ਬਹੁਤ ਜ਼ਿਆਦਾ ਯੂਜ਼ ਕਰਦੇ ਨੇ, ਤੇ ਉਹਦੇ ਵਿੱਚ ਆਪਾਂ ਡਿਟੇਲ ਚੀਜ਼ਾਂ ਪੜ੍ਹਿਆ ਕਰੀਏ। ਜਿਵੇਂ ਮੋਦੀ ਜੀ ਵਾਰ ਵਾਰ ਨਾ ਪਾਰਲੀਮੈਂਟ ਦੇ ਵਿੱਚ ਖਲੋ ਕੇ ਕਹਿੰਦੇ ਨੇ ਇਹ ਕਿਸਾਨ ਦੇ ਬਿੱਲਾਂ ਦੇ ਵਿੱਚ ਕੋਈ ਗਲਤ ਨਹੀਂ ਹੈਗਾ, ਇਹਦੇ ਮੈਂ ਕਿਸਾਨਾਂ ਦੇ ਹੱਕ ਵਾਸਤੇ ਕਰ ਰਿਹਾ। ਮੈਂ ਇਹ ਕਹਿਣਾ ਚਾਹੁੰਦੀ ਹਾਂ ਮੋਦੀ ਜੀ, ਕਿਹੜੇ ਬੰਨਿਓ ਤੁਸੀਂ ਹੱਕ ਦੀ ਗੱਲ ਕਰ ਰਹੇ ਹੋ? ਐਸੈਂਸ਼ੀਅਲ ਕਮੋਡਿਟੀ ਐਕਟ ਸਾਨੂੰ ਨਹੀਂ ਚਾਹੀਦਾ, ਜਮਾਖੋਰੀ ਵਿਤਰਨ ਸੀਗਾ ਔਰ ਰਹੂਗਾ। ਤੁਸੀਂ ਇਨਵੀਟੇਸ਼ਨ ਦੇ ਰਹੇ ਹੋ ਐਸੈਂਸ਼ੀਅਲ ਤੇ ਅੰਬਾਨੀ ਅਡਾਨੀ ਨੂੰ ਸਾਡੀ ਫੂਡ ਇੰਡਸਟਰੀ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਪਿੱਛੇ ਜੇ 196 ਕੰਟਰੀਜ਼ ਦੀ ਮੀਟਿੰਗ ਹੋਈ ਸੀ ਪੈਰਿਸ ਦੇ ਵਿੱਚ, ਕਿ ਜਿਨ੍ਹਾਂ ਨੇ ਕਿਹਾ ਸੀਗਾ ਆਉਣ ਵਾਲੇ 10-20 ਸਾਲਾਂ ਦੇ ਵਿੱਚ ਡੀਜ਼ਲ ਤੇ ਪੈਟਰੋਲ ਦੀ ਜਿਹੜੀਆਂ ਇੰਡਸਟਰੀਜ਼ ਹੈ ਉਹਨਾਂ ਨੂੰ ਬੰਦ ਕਰ ਦਿੱਤਾ ਜਾਊਗਾ ਬਿਕਾਜ਼ ਆਫ ਗਲੋਬਲ ਵਾਰਮਿੰਗ। ਇਸ ਕਰਕੇ 2009 ਦੇ ਵਿੱਚ ਅੰਬਾਨੀ ਨੇ ਜੀਓ ਸਪੈਕਟਰਮ ਦੇ ਥੱਲੇ ਦੋ ਚੀਜ਼ਾਂ ਲਾਂਚ ਕੀਤੀਆਂ ਸੀਗੀਆਂ, ਜੀਓ ਸਿਮ ਤੇ ਜੀਓ ਰਿਟੇਲਰ। ਜਿਹੜਾ ਜੀਓ ਰਿਟੇਲਰ ਹੈ ਨਾ, ਉਹਦੇ ਥੱਲੇ ਉਹਨੇ ਆਪਣੀ ਫੂਡ ਇੰਡਸਟਰੀ ਦਾ ਸਾਰਾ ਸੈਟਅਪ ਕਰਨਾ ਸੀਗਾ। ਇਸੇ ਕਰਕੇ ਕੋਰੋਨਾ ਦੀ ਆੜ ਦੇ ਵਿੱਚ ਬਿਨਾਂ ਕਿਸੇ ਇੱਕ ਕਮੇਟੀ ਨੂੰ ਬਿਠਾਏ ਗਏ, ਇਹਦੇ ਨਾਲ ਵੀ ਕੋਈ ਵੀ ਬਿੱਲ ਪਾਸ ਕਰ ਗਿਆ ਸੀ, ਸਪੈਸ਼ਲ ਕਮੇਟੀ ਬੁੱਧੀਜੀਵੀਆਂ ਦੀ ਕਮੇਟੀ ਤੇ ਬਿਠਾਉਂਦੇ ਆ ਪਾਸ ਕਰਨ ਵਾਸਤੇ। ਨਹੀਂ ਜੀ, ਇਹਨਾਂ ਨੇ ਉਹ ਬਿੱਲ ਪਾਸ ਕੀਤੇ ਜਿਹੜੀਆਂ ਕਿ ਪ੍ਰੋਫਿਟੇਬਲ ਡੀਲਸ ਨੇ ਇਸ ਟਾਈਮ ਦੇ ਉੱਤੇ ਅੰਬਾਨੀ ਔਰ ਅੰਡਾਨੀ ਨੂੰ, ਕਿਉਂਕਿ ਜਮਾਖੋਰੀ ਵੀ ਇਹਨਾਂ ਨੇ ਅਲਾਉ ਕਰਤੀ ਤਾਂ ਕਿ ਅੰਡਾਨੀ ਔਰ ਜਮਾਖੋਰੀ ਕਰਨ ਵਾਸਤੇ ਗੋਦਾਮ ਬਣਾ ਸਕਣ ਔਰ ਅੰਬਾਨੀ ਸੋਦਾ ਬਿਜ਼ਨਸ ਕਰ ਸਕਣ ਆਪਣਾ ਜੀਓ ਰਿਟੇਲਰ ਦੇ ਥੱਲੇ। ਇਹ ਸਾਫ ਜਿਹੀਆਂ ਗੱਲਾਂ ਆ, ਸਾਨੂੰ ਇਹ ਸਾਰੀਆਂ ਗੱਲਾਂ ਮੈਨੂੰ ਲੱਗਦਾ ਮੋਦੀ ਜੀ ਸਮਝਦੇ ਆ ਕਿ ਸਾਡੇ ਕਿਸਾਨ ਜਿਹੜੇ ਆ ਨਾ, ਇੱਕ ਜਿਵੇਂ ਪਿਕਚਰਾਂ ਦੇ ਵਿੱਚ ਵਿਖਾ ਦਿੰਦੇ ਬੜੇ ਭੋਲੇ ਭਾਲੇ ਜੀ ਜਿਹੜੇ ਹੁੰਦੇ ਆ, ਹਾਂ ਇੱਕ ਫੱਟੇ ਪੁਰਾਣੇ ਦੇ ਕੱਪੜੇ ਪਾਏ ਹੁੰਦੇ ਆ, ਪਰ ਮੈਂ ਦੱਸਣਾ ਚਾਹੁੰਦੀ ਹਾਂ ਮੋਦੀ ਜੀ ਕਿਸਾਨਾਂ ਦੇ ਜਿਹੜੇ ਬੱਚੇ ਆ ਨਾ, ਜਿਹੜੀਆਂ ਕਿਸਾਨਾਂ ਦੇ ਧੀਆਂ, ਤੁਹਾਡੇ ਸਾਹਮਣੇ ਮੈਂ ਕੁਐਸਚਨ ਕਰ ਰਹੀ ਹਾਂ, ਵੈਲ ਐਜੂਕੇਟਡ ਬੱਚੇ ਆ, ਸਾਡੇ ਬੱਚੇ ਬਾਹਰ ਵੀ ਗਏ ਹੋਏ ਆ, ਸਾਡੇ ਬੱਚਿਆਂ ਨੂੰ ਸਭ ਨੌਲੇਜ ਹੈ, ਸਾਡੇ ਬੱਚਿਆਂ ਨੂੰ ਸਭ ਨੌਲੇਜ ਹੈ ਆਪਣੇ ਜ਼ਮੀਨਾਂ ਬਾਰੇ। ਤੁਸੀਂ ਅਨਐਜੂਕੇਟਡ ਨਾ ਸਮਝੋ, ਜਿੰਨਾ ਤੁਸੀਂ ਉਹਨਾਂ ਨੂੰ ਬੇਵਕੂਫ ਬਣਾਉਣਾ ਸੀਗਾ ਬਣਾ ਲਿਆ, ਬਟ ਅੱਗੇ ਅਸੀਂ ਆਪਣੇ ਹੱਕ ਲੈ ਕੇ ਰਵਾਂਗੇ, ਨਾ ਅਸੀਂ ਬੇਵਕੂਫ ਬਣਾਂਗੇ ਤੇ ਨਾ ਅਸੀਂ ਕਰਨ ਦੇਵਾਂਗੇ ਇਹ ਜਿਹਾ ਕੁਛ ਵੀ। ਔਰ ਜਦੋਂ ਤੱਕ ਸਾਡੇ ਕਾਲੇ ਕਾਨੂੰਨ 3 ਦਿਨ ਕੰਟਰੈਕਟ ਫਾਰਮਿੰਗ APMC ਐਕਟ ਜਮਾਖੋਰੀ ਵਾਪਸ ਨਹੀਂ ਹੋ ਜਾਂਦੀ, ਸਭ ਤੋਂ ਜ਼ਿਆਦਾ ਮੈਂ ਹੱਥ ਜੋੜ ਕੇ ਰਿਕੁਐਸਟ ਕਰਦੀ ਹਾਂ ਆਪਣੇ ਯੂਥ ਤੋਂ, ਮੇਰੇ ਭਰਾਵਾਂ ਤੋਂ, ਪਲੀਜ਼ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋ ਕਿਸ ਤਰੀਕੇ ਦੀਆਂ ਗੋਦੀ ਮੀਡੀਆ ਵਾਲੇ ਵੀਡੀਓਜ਼ ਪਾਉਂਦੇ ਨੇ, ਕਿਸ ਤਰੀਕੇ ਦੇ ਨਾਲ ਉਹ ਹਰ ਇੱਕ ਪੂਰੇ ਇੰਡੀਆ ਦੇ ਵਿੱਚ ਵੀਡੀਓਜ਼ ਬਣਾ ਬਣਾ ਕੇ ਪਾਉਂਦੇ ਨੇ ਕਿ ਇੱਥੋਂ ਜੀ ਕਿਸਾਨ ਉੱਠ ਗਏ ਨੇ, ਦੇਖੋ ਜੀ ਇਹਨਾਂ ਨੂੰ ਚਾਈਨਾ ਤੋਂ ਫੰਡਿੰਗ ਹੋ ਰਹੀ ਹੈ। ਜਿਹੜਾ ਵੀ ਕੋਈ ਇਨਸਾਨ ਆਵਾਜ਼ ਚੁੱਕਣ ਦੀ ਗੱਲ ਕਰਦਾ ਹੈ ਕਿਸਾਨਾਂ ਦੇ ਉੱਤੇ, ਮੈਨੂੰ ਪਿੱਛੇ ਇਹਨਾਂ ਨੇ ਕਿੰਨਾ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਮੇਰੇ ਫਾਦਰ ਸਾਹਿਬ ਨੂੰ ਲੈ ਕੇ ਕਈ ਗੱਲਾਂ ਕੀਤੀਆਂ ਹੋਣ, ਚਾਹੇ ਮੈਨੂੰ ਲੈ ਕੇ ਕਈ ਗੱਲਾਂ ਕੀਤੀਆਂ ਹੋਣ, ਬਹੁਤ ਸਾਰੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਹੋਣ, ਬਟ ਮੈਂ ਇੱਕ ਗੱਲ ਮੰਨਦੀ ਹਾਂ, ਮੇਰੇ ਸਿੱਖ ਭਰਾ ਮੈਨੂੰ ਇਹੋ ਜਿਹਾ ਕੁਛ ਨਹੀਂ ਕਹਿ ਸਕਦੇ, ਮੈਨੂੰ ਉਹਨਾਂ ਤੇ ਪੂਰਾ ਵਿਸ਼ਵਾਸ ਸੀਗਾ, ਕਿਉਂਕਿ ਉਹ ਸਾਡੇ ਵਿੱਚ ਡਿਵਾਈਡਡ ਰੂਲ ਪਾਲਿਸੀ ਪਾਉਣਾ ਚਾਹੁੰਦੇ ਆ ਵੀ ਇਹ ਆਪਸ ਦੇ ਵਿੱਚ ਹੀ ਲੜ ਮਾਰ ਕੇ ਮਰ ਜਾਣ, ਇਹਨਾਂ ਨੂੰ ਬਿੱਲਾਂ ਦਾ ਚੇਤਾ ਹੀ ਭੁੱਲ ਜੇ। ਬਸ ਮੈਂ ਇੱਕ ਜਵਾਬ ਦੇਣਾ ਚਾਹੁੰਦੀ ਹਾਂ ਮੋਦੀ ਜੀ, ਅੱਜ ਮੈਂ ਇਸ ਮੰਚ ਦੇ ਉੱਤੇ, ਰਾਜਸਥਾਨ ਦੇ ਮੰਚ ਦੇ ਉੱਤੇ ਖੜੀ ਹੋ ਕੇ ਸਿੱਖ ਪਰਿਵਾਰ ਦੀ ਪੂਰੀ ਅੰਮ੍ਰਿਤਸਰ ਨੂੰ ਬਿਲੋਂਗ ਕਰਦੀ ਹਾਂ, ਠੀਕ ਆ ਮੈਂ ਇੱਥੇ ਖੜੀ ਹਾਂ, ਇਹ ਤੁਸੀਂ ਤੁਹਾਡੇ ਉੱਤੇ ਮੂੰਹ ਤੋੜ ਜਵਾਬ ਆ ਕਿ ਸਾਡੀ ਰਾਜਸਥਾਨ ਹਰਿਆਣਾ ਸਿੱਖ ਕੌਮ ਇੱਕ ਜੁੱਟ ਖੜੀ ਹੈ ਤੇ ਯੂਨਾਈਟਿਡ ਰਹੂਗੀ। ਤੁਸੀਂ ਸਾਡੇ ਵਿੱਚ ਵੰਡੀਆਂ ਨਹੀਂ ਪਾ ਸਕਦੇ ਕਿਸੇ ਵੀ ਤਰੀਕੇ ਦੀਆਂ, ਬਹੁਤ ਸਾਰੀਆਂ ਗੱਲਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕਰਦੇ ਹੋ, ਪਰ ਮੈਂ ਆਪਣੇ ਯੂਥ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ, ਤੁਸੀਂ ਜਿੰਨੀਆਂ ਟਿਕਟੋਕ ਐਪਸ ਇੰਨੀਆਂ ਚਲਾ ਸਕਦੇ ਹੋ ਬਾਹਰ ਦੀਆਂ ਕੰਪਨੀਜ਼ ਦੀਆਂ, ਤੇ ਤੁਸੀਂ ਸਾਡੇ ਬਿੱਲਾਂ ਬਾਰੇ ਵੀ ਵੀਡੀਓ ਬਣਾ ਕੇ ਪਾ ਸਕਦੇ ਹੋ, ਕਹਿ ਸਕਦੇ ਹੋ ਮੋਦੀ ਜੀ ਜੋ ਤੁਸੀਂ ਕਹਿੰਦੇ ਹੋ, ਮੈਂ ਤਾਂ ਕਹਿੰਦੀ ਹਾਂ ਟਵਿੱਟਰ ਦੇ ਉੱਤੇ ਵੀ ਉਹਨਾਂ ਦਾ ਅਕਾਊਂਟ ਹੈਗਾ ਨਾ, ਟਵਿੱਟਰ ਦੇ ਉੱਤੇ ਵੀ ਪਾ ਸਕਦੇ। ਬਾਰ ਬਾਰ ਮੋਦੀ ਜੀ ਪੁੱਛ ਰਿਹਾ ਬਿੱਲਾਂ ਦੇ ਵਿੱਚ ਕੀ ਖਰਾਬੀ ਹੈ, ਤੁਸੀਂ ਕਹਿ ਸਕਦੇ ਹੋ ਅਟੈਂਸ਼ਨ ਕਮੋਡਿਟੀ ਐਕਟ ਨਹੀਂ ਹੋ ਸਕਦਾ ਕਿ ਸਾਨੂੰ ਜਮਾਖੋਰੀ ਨਹੀਂ ਚਾਹੀਦੀ, ਕ੍ਰਾਈਮ ਆ MSP ਫਿਕਸ ਹੋਣੀ ਚਾਹੀਦੀ ਹੈ, ਇਹ ਗੱਲਾਂ ਆਪਾਂ ਜੇ ਆਪਣਾ ਯੂਥ ਇਹ ਗੱਲਾਂ ਕਰਨੀਆਂ ਸ਼ੁਰੂ ਕਰੂਗਾ ਨਾ, ਤੇ ਫਿਰ ਉਹਨਾਂ ਦੇ ਉੱਤੇ ਹੋਰ ਦਬਾਅ ਪਊਗਾ ਇਸ ਗੱਲ ਦਾ। ਤੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਜਿੰਨੀ ਕਿ ਮੈਨੂੰ ਸਮਝਾ, ਕਿਉਂਕਿ ਮੈਂ ਇਹ ਸਾਰਾ ਕੁਛ ਇੱਥੇ ਰਹਿ ਕੇ ਅੰਦੋਲਨ ਦੇ ਵਿੱਚ ਉਹੀ ਸਿੱਖਿਆ ਜੋ ਮੈਂ ਬੋਲਦੀ ਹਾਂ, ਬਾਕੀ ਭੁੱਲ ਚੁੱਕ ਹੋਵੇ ਤੇ ਮਾਫ ਕਰਿਓ। ਕਿਸਾਨ ਏਕਤਾ ਜ਼ਿੰਦਾਬਾਦ, ਕਿਸਾਨ ਏਕਤਾ ਜ਼ਿੰਦਾਬਾਦ, ਇਨਕਲਾਬ ਇਨਕਲਾਬ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।